दुआने चाहिए जी 40 रुपये किलो है भाजी 40 रुपये 40 रुपये मैनु बाबा सारे चाहिए 500 दाना चाहिए इधरों की आओ भाई सलाम अलैकुम जी वालेकुम सलाम जी 500 दाना चाहिए दुआने का 500 दाना भाजी 500 मिल जाऊगा अपने को माशाला माल वेखो कि रोज ट्रक दो ला दे की भा लाया 40 रुपये किलो है जी 40 रुपये लाल होगा सूह दुआना तो आवाज क्यों नहीं ला रहा लाल है आवाज क्यों नहीं ला रहा आवाज भाजी यार ला ते तो आने तो 10 मिनट पहले खप के हटे अच्छा आ तो मुड़ के हूँ बेच सह भी तो लैना ना भाजी लाल आ दाना लाल सूह होगा फिका अच्छा। दाना नहीं अच्छा जी कि ढेरी टूरी ला जी अपनी नहीं नहीं ढेरी टूरी नहीं लाई वंडने अच्छा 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 ईते ना ईते हाँ जी ईते ते आप महल्ले च वंडांगे न्याणे खाणगे 40 रुपये किलो आ भाजी 40 रुपये अपना वड्डा भाई मंडी च हुंदा अच्छा वो उत्थे ट्रक लाउंदा हाँ उहनूं आपां हुणे फोन करदे आ 500 दा आधार कहो के दाणा आधार भी मिल जाऊ ठीक है आपां उहदे कोई लै के आईदा ते कोई मजदा मुजदा मजा वेखो खलोता अपने को हाँ खलोता दो हुणे इत्थों गए आ मुंडे चाह पी के गए मेरे कोलों ए मजदा अपना ही आज अपना ही अच्छा सवेरे 5 बजे मंडी खिलार देईदा किराया वध ते नहीं लाएगा भाजी हुण काम ही तुसीं ओह दस्सिया भी वंडना वा इहदे च किराया हुण जिद्दां कहोगे कर लोगे लेकिन मजदूर नूं मजदूरी मिलनी चाहीदी हुण तां मजदूरी ना करदा ते लाल सारे लाल निकलणगे फिक्का दवाना चिट्टा दवाना साडा इह तां हरे हरे ने दवाना हरा ही हुंदा जी उत्तों विचों नाले कहिंदे लाल हुंदा विचों लाल हुंदा जी उत्तों क्यों नहीं लाल मतलब बंदे नूं पता लग जावे कि लाल ही है तो उत्तों भी लाल होना चाहिए है दवाना कदे खादा तुसी पहले हाँ जी हाँ जी दवाना उत्तों हरा ही होंदा जी विचों लाल होंदा या चिट्टा होंदा या फिक्का होंदा है मिठे है मिठा चिट्टा दवाना जिहड़ा साडा होएगा जी कट के देंगे टाकी कढ के देंगे टाकी टाकी कपड़े दे बने यार कमाल करदा दवाना कदे कदे पहले लिया नहीं टाकी मतलब किदां टाकी तो कपड़े की होंगी ना वो भाई छुरी ना कट के एक फाड़ी कट के देंगे उन्होंने टाकी कहने अच्छा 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 500 दवाना तो अपना होना ही चाहिए जी हाँ जी लेकिन लाल जो लाल ना निकलिया वो वापस करना है मैं लाल ना दवाना निकले कच्चा निकलिया चिट्टा निकलिया वो साडा जिन्ना मिठा तो लाल दाना होगा भाजी वो साढ़े लो 500 का दाना कटा के ला लो भावे उंज ला लो बस दे दौ 500 दाना मैं तो भा दा करो कि जायज जायज भाई 40 रुपये असं शहर ना लोग माड़ा जहा नीवा ही लाया रेट तुम 35 रुपये दे देना 35 रुपये 30 रुपये ला लो 30 भाजी मंडी सानू पैंदा जे 10 रुपये किलो भी नहीं कमाने भाजी फिर कहदे काम नू बैठे चलो कोई नहीं वंडने ही आप तुहाडा भी हिस्सा पै जाएगा 33 रुपये ला देंगे दे गल करो नहीं 30 रुपये फाइनल करो ना सीधा सीधा काम रखो 500 दाना कढ दिओ पाइया पाइया का ਤੁਹਾਣਾ ਜਿਹੜਾ ਭਾਅ ਜੀ 500 ਨਗ ਚਾਹੀਦਾ ਤੁਹਾਨੂੰ ਕਿ 500 ਕਿਲੋ ਚਾਹੀਦਾ 500 ਦਾਣਾ ਹਾਂ 500 ਦਾਣਾ 500 ਨਿਆਣੇ ਨੂੰ ਦੇਣਾ ਹੈ ਵੰਡਣਾ ਜੂ ਹੈ ਆ ਠੀਕ ਹੈ ਤੇ ਮੈਂ ਚਾਹਨਾ ਹੈ ਕਿ ਕਿਸੇ ਬੰਦੇ ਨਾਲ ਨਾ ਇਨਸਾਫੀ ਨਾ ਹੋਵੇ ਹਾਂ ਨਾ ਕਿਸੇ ਨੂੰ ਵੱਡਾ ਜਾਵੇ ਨਾ ਕਿਸੇ ਨੂੰ ਛੋਟਾ ਜਾਵੇ ਠੀਕ ਹੈ ਤੇ ਪੈਸੇ ਵੀ ਆਪਣੇ ਕੋਲ ਉਨੇ ਕਿ ਨੇ ਤੇ ਪਾਈਆ ਦਾ ਹੋਵੇ ਨਾ ਅੱਧੀ ਸ਼ਟਾਂਕੀ ਵੱਧ ਹੋਵੇ ਪਾਈਆ ਤੋਂ ਤਾਂ ਨਾ ਘੱਟ ਹੋਵੇ ਬਸ ਇੰਨਾ ਕਿ ਜਿਹੜਾ ਕਿੰਨੂ ਨਹੀਂ ਹੁੰਦਾ हाँ जी इन्ना इन्ना भाजी दवाना जिहड़ा वो हर दवाने का वजन दूजे नालों होर होंदा ये दाना हैगा कोई 3 किलो का कोई 5 किलो का भी है कोई 4 दा भी है पाइया दा पाइया दा गिण के देना है तोल के देना है ना पाइया नालों वध होवे ना घट होवे जिहड़ा भोरा घट होया या वध होया उहनूं ला देना पाइया दवाना हाँ जी मतलब हर दाना पाइया दा होना चाहिए हाँ जी आ दवाणिया पईआं दवाणिआं दे लागे हाँ जी ते महीने तक सू पैणी आ फिर छोटिया छोटिया दवाणिया आउणगीआं बाजार दे विच फिर तुहानूं उहनां दे ओह दवाणिया दे देंगे पाल लोगे ना उहनां नूं पाइआ दा फिर दवाणा चाहीदा जां मैं इक कम करदा हाँ जी मैं जाणा ओह वेल को
ਜਿਹੜੀ ਵੇਲ ਨੂੰ ਦਬਾਣੇ ਲੱਗਦੇ ਆ ਉਹਨੂੰ ਮਜ਼ਾਕ ਕਹਿੰਦਾ ਏ ਜੇ ਤੇਰਾ ਕੋਈ ਨਿਆਣਾ ਪਾਈਆ ਤੋਂ ਵੱਧ ਹੋਇਆ ਨਾ ਤੇ ਮੈਂ ਤੈਨੂੰ ਛੁੱਤਰ ਫੇਰਾਂਗਾ ਜੀ। ਉਹ ਵੇਲ ਨੂੰ ਜਾ ਕੇ ਮੈਂ ਕਹਿੰਦਾ ਜਾਂ ਮੈਂ ਇੱਦਾਂ ਕਰਦਾ ਦਬਾਣਿਆਂ ਨੂੰ ਨਾ ਰੋਟੀ ਦੇਣੀ ਬੰਦ ਕਰ ਦਿੰਦਾ, ਕਮਜ਼ੋਰ ਹੋ ਜਾਣਗੇ ਨਾ, ਪਾਈਆ ਪਾਈਆ ਤਾਂ ਹੋ ਜਾਣਗੇ ਫਿਰ ਤੂੰ ਲੈ ਜੀ। ਉਹ ਵੇਲ ਸੁਣਦੀ ਵੀ ਤੇਰੀ ਗੱਲਾਂ? ਵੇਲ ਮੇਰੀ ਤਾਂ ਸੁਣਦੀ ਨਹੀਂ, ਇਸ ਲਈ ਤਾਂ ਤੈਨੂੰ ਦੱਸਣੇ ਆ ਵੀ ਉਹ ਰੱਬ ਦੀ ਸੁਣਦੀ ਆ, ਉਹਨੂੰ ਜਿੱਦਾਂ ਦਿਲ ਕੀਤਾ ਓਡਾ ਵੱਡਾ ਦਾਣਾ ਆਉਣਾ। ਚਲੋ ਤੋਲੋ ਜਲਦੀ, ਪੈਸੇ ਕਿੰਨੇ ਬਣੇ? ਪੈਸੇ ਆਪਾਂ ਬਣਾਉਣੇ ਆ ਦਾਣੇ ਦੇ ਹਿਸਾਬ ਨਾਲ, ਪਾਈਆ ਦਾਣਾ ਨਾ, ਪਾਈਆ ਪਾਈਆ ਦਾਣਾ। ਯਾਰ ਤੂੰ ਦਹੀਂ ਲੈਣਾ ਲੈਣਾ ਆ ਵੀ ਭੁੱਲ ਕੇ ਆ ਗਿਆ ਇੱਧਰ ਦਬਾਣੇ ਲੈਣ? ਤੈਨੂੰ ਦਹੀਂ ਕਿਹਾ ਹੋਵੇ ਘਰਦਿਆਂ ਨੇ ਵੀ ਦਹੀਂ ਪਾਈਆ ਲੈ ਜਾ ਰੋਟੀ ਖਾਣੀ, ਦਿਮਾਗ 'ਚ ਖੁਸ਼ਕੀ ਹੋਈ ਆ ਤੇਰੇ ਯਾਰ ਦਬਾਣਾ ਐਡਾ ਛੋਟਾ। ਮੈਂ ਰਾਤੀ 3 ਵਜੇ ਤੱਕ ਜਾਗਿਆ ਇਸ ਗੱਲ ਨੂੰ ਸੋਚਣ ਵਾਸਤੇ। ਕਿਹੜੀ ਨੂੰ? ਇਹੀ ਕਿ ਦਵਾਣੇ ਵੰਡਣੇ ਤਾਂ ਕਿੰਡਾ ਕਿੱਦਾਂ ਵੰਡੀਏ। ਮੈਂ ਕਿਹਾ ਯਾਰ ਕੱਟ ਕੇ ਵੰਡਾਂਗੇ, ਨਿਆਣੇ ਦੇ ਹੱਥ ਤੋਂ ਖਰਾਬ ਹੋਣੇ ਆ, ਨਾਲੇ ਉਹ ਫਿਰ ਰਾਹ ਰੂਹ 'ਚ ਖਾ ਜਾਂਦੇ ਆ, ਘਰ ਜਿਹੜੇ ਨਿਆਣੇ ਬੈਠੇ ਬੁੱਢੀਆਂ ਬੈਠੀਆਂ ਉਹਨਾਂ ਕੋਲ ਨਹੀਂ ਪਹੁੰਚਦੇ। ਅਤੇ ਫਿਰ ਮੈਂ ਕਿਹਾ ਕਿ ਭਾਈ ਪੈਸੇ ਵੀ ਹਿਸਾਬ ਦੇ ਹੀ ਆ, ਅਤੇ ਇਸ ਵਾਸਤੇ 5 ਕਿਲੋ ਵਾਲਾ ਤਾਂ ਆਪਾਂ ਲੈ ਨਹੀਂ ਸਕਦੇ 7 ਕਿਲੋ ਵਾਲਾ। ਆ ਹੁਣ ਤੇਰੀ ਡਿਮਾਂਡ ਵਾਸਤੇ ਮੈਂ ਭਾਈ ਕਿੱਥੋਂ ਸਟੂਡੈਂਟ ਦਵਾਣੇ ਲਾਇਆ ਵਾਂ ਜਿਹਨਾਂ ਨੇ ਬਸਤੇ ਵੀ ਪਾਏ ਹੋਣ, ਨਾਲ ਵਾਟਰ ਕੈਨਾ ਚੁੱਕੀਆਂ ਹੁਣ ਪਤਾ ਲੱਗਣੇ ਛੋਟੇ ਛੋਟੇ ਆ। ਸਾਰੀ ਰਾਤ ਮੈਂ ਸੋਚਦਾ ਰਿਹਾ, ਤੂੰ ਫਜ਼ੂਲ ਗੱਲ ਹੀ ਸੋਚਦਾ ਰਿਹਾ ਯਾਰ, ਐਡਾ ਛੋਟਾ ਦਵਾਣਾ ਹੁੰਦਾ ਹੀ ਨਹੀਂ ਭਾਈ ਮੇਰੇ। ਹੁੰਦਾ ਕਿਉਂ ਨਹੀਂ ਯਾਰ, ਦਵਾਣੇ ਨੇ ਤਾਂ ਜੇ 5 ਕਿਲੋ ਦਾ ਹੋ ਸਕਦਾ ਤਾਂ ਪਾਈਆ ਦਾ ਵੀ ਹੋ ਸਕਦਾ, ਮਤਲਬ ਕਿ ਬੰਦਾ ਜਿਹੜਾ 6 ਫੁੱਟ ਦਾ ਵੀ ਹੁੰਦਾ, 4 ਫੁੱਟ ਦਾ ਵੀ ਹੁੰਦਾ। ਉਹ ਬੰਦੇ ਨਹੀਂ ਗਏ, ਰੱਬ ਦਾ ਰਿਜ਼ਕ ਵਾ, ਇਹ ਜਿਹੜੇ ਛੋਟੀ ਸ਼ਹਿ ਉਹਦੀ ਛੋਟੀ ਹੁੰਦੀ ਪੈਦਾ। ਇੱਕ ਬੱਸ ਵੀ ਹੁੰਦੀ ਹੈ, ਇੱਕ ਰਿਕਸ਼ਾ ਵੀ ਹੁੰਦਾ। ਬੱਸ 'ਚ ਬਹਿਣੀਆਂ 100 ਸਵਾਰੀਆਂ, ਰਿਕਸ਼ੇ 'ਚ ਬਹਿਣੀਆਂ 2 ਸਵਾਰੀਆਂ। ਬੱਸ ਹੁੰਦੀ ਹੈ ਨਾ? ਹਾਂਜੀ। ਤੇਰੀ ਬੱਸ ਨਹੀਂ ਹੁੰਦਾ ਜੀ, ਗੱਲ ਮੇਰੀ ਸੁਣ ਕੇ, ਕਿ ਮੈਂ ਤੈਨੂੰ ਦੱਸੀ ਜਾਂਦਾ ਪਾਈਆਂ ਦਾ ਦਵਾਣਾ ਨਹੀਂ ਹੁੰਦਾ ਯਾਰ। ਆਹੀ ਦਾਣੇ ਆਪਾਂ ਚੁੱਕ ਲੈਂਦੇ ਹਾਂ, ਆਹ ਤੱਕੜੀ ਇੱਥੇ ਕਰ ਲੈਂਦੇ ਹਾਂ ਵੰਡਾ, ਹੁਣੇ ਤੋਲੀ ਜਾਂਦੇ ਹਾਂ ਕੋਈ 5 ਕਿਲੋ ਦਾ, ਕੋਈ 4 ਕਿਲੋ ਦਾ। ਚਲੋ ਇੱਦਾਂ ਕਰੋ, ਇਹ ਸਾਰੇ ਇਕੱਠੇ ਕਰਕੇ ਨਾ ਇਹ 'ਚੋਂ ਪਾਈਆ ਪਾਈਆ ਦੇ ਕੱਢ ਦਿਓ। ਉਹ ਮੁੰਡੇ ਸਿੱਧਾ ਕਰੋ ਮਸਦਾ, ਇੱਦਾਂ ਕਰਦੇ ਆਪਾਂ ਸੜਕ 'ਤੇ ਵਿਛਾ ਦਿੰਦੇ ਸਾਰੇ, ਉੱਤੋਂ 2 ਵਾਰੀ ਮਸਦਾ ਲੰਘਾਉਂਦੇ ਹਾਂ, ਪਾਈਆ ਪਾਈਆ 'ਤੇ ਚੁੱਕ ਲਾਂਗੇ, ਉਹ ਤੈਨੂੰ ਦੇ ਦਿਆਂਗੇ, ਬਾਕੀ ਬੇੜਾ ਗਰਕ ਮੇਰਾ ਹੋ ਜਾਊਗਾ ਸਾਰਾ, ਹੈਂ ਉਹਦੇ 'ਚੋਂ ਆਪਾਂ ਚੁੱਕ ਲਾਂਗੇ। ਆਹੀ ਦਾਣੇ ਹੋਣੇ, ਤੂੰ 500 ਲੈ ਲਾ, 1000 ਦਾਣਾ ਸਾਡੇ ਕੋਲ, ਕੋਈ ਨਵਾਂ ਵਾ ਸਾਡੇ ਸੀ, ਰੋਜ਼ 1000 ਦਵਾਣਾ ਹਲਵਾਈ ਦਾ। ਨਾ ਭੋਰਾ ਵੱਧ ਹੋਵੇ ਨਾ ਭੋਰਾ ਘੱਟ ਹੋਵੇ, ਕੰਨਾਂ 'ਚ ਪਾਉਣੇ। ਤੈਨੂੰ ਤਾਂ ਕੋਈ ਤਜਰਬਾ ਹੀ ਨਹੀਂ ਹੈਗਾ ਯਾਰ ਦਵਾਣਿਆਂ ਦਾ। ਮੈਨੂੰ ਤਜਰਬਾ ਨਹੀਂ ਦਵਾਣਿਆਂ ਦਾ, ਆਹ ਮੈਂ ਸਾਰੇ ਅੱਗੇ ਮੋਬਾਈਲ ਵੇਚਣੇ ਆ ਰੱਖ ਕੇ, ਮਤਲਬ ਕੀ ਹੈ, ਪਾਣੀ ਵਾਲੀਆਂ ਕੈਨਾਂ ਵੇਚਣੇ ਆ, ਕੀ ਪਿਆ ਅੱਗੇ, ਇੱਟਾਂ ਰੱਖੀਆਂ ਮੈਂ, ਬਜਰੀ ਸੀਮੈਂਟ ਆ ਲਾਵਾਂ ਮੈਂ। ਆਹ ਦਵਾਣੇ ਲੋਕ ਵੀ ਲੈ ਕੇ ਜਾਂਦੇ, ਉਹਨਾਂ ਨੂੰ ਪਤਾ ਬ੍ਰੇਕ ਮਾਰਦੇ, ਤੈਨੂੰ ਹੀ ਨਹੀਂ ਪਤਾ ਕਿ ਯਾਰ ਇਹ ਦਵਾਣੇ ਆ। ਤੇ ਮੈਨੂੰ ਪਤਾ ਦਵਾਣੇ ਤਾਂ ਮੈਂ ਯਾਰ ਲੈਣ ਆਇਆ। ਤੇ ਤੂੰ ਜਿਹੜਾ ਦਵਾਣਾ ਬਣਦਾ ਉਹ ਲੈ ਯਾਰ, ਕੋਈ 2.5 ਕਿਲੋ ਦਾ ਮੰਗ, 7 ਕਿਲੋ ਦਾ, 5 ਕਿਲੋ ਦਾ, 4 ਕਿਲੋ ਦਾ। 5 ਕਿਲੋ ਦਾ, 7 ਕਿਲੋ ਦਾ ਬਣਦਾ, ਪਾਈਆ ਦਾ ਨਹੀਂ ਬਣਦਾ। ਤੁਸੀਂ ਇੱਦਾਂ ਕਰ, ਤੂੰ ਜਿੱਥੇ ਇਹਨਾਂ ਦੇ ਖੇਤ ਨੇ ਨਾ ਉੱਥੇ ਚਲਾ ਜਾ, ਕੰਡਾ ਨਾਲ ਲੈ ਲਾ, ਵੇਲ ਨਾਲ ਲੱਗਿਆ ਹੀ ਤੋਲੀ ਜਾ, ਜਿਲ੍ਹੇ ਦਵਾਣਾ ਪਾਈਆ ਦਾ ਹੋਵੇ ਫੌਰਨ ਤੋੜ ਲਾ, ਭੋਰਾ ਵਧੇ ਨਾ। ਉਹ ਮੇਰੀ ਫੁੱਫੀ ਦੀ ਵੇਲ 'ਤੇ ਲੱਗਦੇ ਦਵਾਣੇ, ਭਾਈ ਉਹਨੇ ਮੰਨ ਲੈਣੀ ਆ। ਅਤੇ ਇਹ ਦੇਖ ਮੇਰੇ ਭਰਾ, ਇਹ ਦੇਖ ਅੱਜ ਫੜ ਕੇ ਵੇਖਿਆ ਕਿੰਨਾ ਕੋਣਾ। ਕੀ ਭਾਅ ਲਾਇਆ ਭਲਾ? 40 ਰੁਪਏ ਕਿਲੋ। 40 ਰੁਪਏ ਕਿਲੋ, ਇਹ ਹੈ ਪਾਈਆ ਦਾ? ਉਹ ਭਾਈਆ ਪਾਈਆ ਨਹੀਂ ਆ ਇਹ, ਮੈਂ ਤੁਹਾਨੂੰ ਦੱਸਣ ਡਿਆ ਵੀ 4 ਕਿਲੋ ਹੋਣਾ ਪੂਰਾ ਪਾਈਆ ਲੱਗਣ ਡਿਆ। ਇਹ ਮੈਂ ਤੇਰੇ ਸਿਰ 'ਚ ਵੀ ਮਾਰ ਦੇਵਾਂ ਨਾ, ਇਹ ਫਿਰ 1.5 ਕਿਲੋ ਰਹਿ ਜਾਣਾ, ਕਮ ਅਜ਼ ਕਮ 2-2.5 ਕਿਲੋ ਤੇਰੇ ਸਿਰ 'ਚ ਵੀ ਜ਼ਾਇਆ ਕਰ ਦੇਣਾ, ਫਿਰ 1.5 ਕਿਲੋ ਰਹਿ ਜਾਣਾ। ਇੱਦਾਂ ਕਰ, ਜੇ ਸੌਦਾ ਤੇਰਾ ਮੇਰਾ ਬਣੇ ਨਾ, ਸਾਰੇ ਪਾਈਆ ਪਾਈਆ ਦੇ ਹਿਸਾਬ ਨਾਲ ਮੈਨੂੰ ਚੁਕਾ ਦੇ ਜਿਹੜਾ ਵੀ ਦਾਣਾ ਹੁੰਦਾ। ਤੂੰ ਇੱਦਾਂ ਕਰ, ਆਹ ਮੇਰਾ ਪੁੱਤ ਨਾਲ ਹੀ ਦੁਕਾਨ ਆ, ਇਹਦੇ ਕੋਲ ਜਾ, ਇਹਨੂੰ ਕਹਿ ਜੀ 50 ਰੁਪਏ ਦੀਆਂ ਨਾ ਲਾਲ ਮਿਰਚਾਂ ਦੇ ਦਿਓ, ਉਹ ਲਿਆ ਕੇ ਨਾ ਪਲੇਟ ਇੱਥੇ ਪਈ 'ਚ ਪਾ ਕੇ ਨਾ ਫੱਕੇ ਭਰ ਭਰ ਮੇਰੀ ਅੱਖਾਂ 'ਚ ਪਾ, ਮੈਂ ਤੈਨੂੰ ਤੋਲ ਕੇ ਦਈ ਜਾਵਾਂ, ਉਹ ਅੱਬਲ ਕੇ ਅੱਧ ਅੱਧ ਪਾ ਦੇ ਮੈਂ ਤੈਨੂੰ ਕਈ ਜਾਣੇ, ਜੇ 2 ਮੁੱਕਾਂ ਵੱਧ ਪਾ ਦੇਗਾ ਮੇਰੀ ਅੱਖਾਂ 'ਚ ਮਿਰਚਾਂ ਦੀਆਂ, ਤਾਂ ਮੈਨੂੰ ਮੇਰੀ ਸ਼ਾਇਦ ਲੱਗੇ ਵੀ ਪਾਈਆ ਪਾਈਆ। ਮੈਨੂੰ ਨਹੀਂ ਲੱਗਦਾ ਤੂੰ ਸੌਦਾ ਵੇਚਣਾ। ਅੱਛਾ, ਉਦੋਂ ਦੀ ਆਪਾਂ ਗੱਡੀ ਲੈਣ ਦੀ ਬਹਿਸ ਕਰਨ ਦੇ ਇੱਕ ਦੂਜੇ ਨਾਲ, ਮੈਨੂੰ ਨਹੀਂ ਲੱਗਦਾ ਤੇਰਾ ਕੋਈ ਸੌਦਾ ਵੇਚਣ ਦਾ ਮੂਡ ਹੈ। ਮੇਰਾ ਮੂਡ ਨਹੀਂ ਹੈਗਾ ਸੌਦਾ ਵੇਚਣ ਦਾ, ਮਤਲਬ ਤੈਨੂੰ ਕੀ ਲੱਗਦਾ ਮੈਂ 1 ਘੰਟੇ ਤੋਂ ਤੈਨੂੰ ਇਹ ਮਨਾਉਂਦੇ ਹਾਂ ਕਿ ਯਾਰ ਅੱਜ ਕੰਮ ਤੋਂ ਛੁੱਟੀ ਕਰ ਆਪਾਂ ਨਹਿਰ ਦੇ ਨਹਾਉਣ ਚੱਲੀਏ, ਖਜਾਈ ਜਾਂਦੇ ਹਾਂ ਯਾਰ ਤੂੰ ਫਜ਼ੂਲ ਗੱਲ ਦੇ ਉੱਤੇ ਯਾਰ ਮੈਨੂੰ। ਮੈਂ ਕਿਹਾ ਖਰੇ ਵਾਕਈ ਲੈਣ ਆ ਗਿਆ ਯਾਰ, ਤੂੰ ਇੱਦਾਂ ਕਰ ਹਾਂ ਇੱਕ ਕੰਮ, ਜੇ ਤੈਨੂੰ ਪਾਈਆ ਤਾਂ ਚਾਹੀਦਾ, ਇੱਦਾਂ ਕਰ ਉੱਥੋਂ ਨਾ ਬੋਰੀ ਖਰਬੂਜ਼ਿਆਂ ਦੀ ਲੈ ਆ, ਮੈਂ ਤੈਨੂੰ ਹਰਾ ਰੰਗ ਕਰ ਦਿੰਦਾ, ਮੁਹੱਲੇ 'ਚ ਝੂਠਾ ਵੀ ਨਹੀਂ ਪਈ ਹੈਗਾ, ਕਹਿ ਦੀ ਮੈਂ ਪਾਈਆ ਪਾਈਆ ਦਾ ਦਵਾਣੇ ਲੱਭ ਗਿਆ ਮੈਨੂੰ। ਰੰਗ ਦਾ ਕੰਮ ਵੀ ਆਉਂਦਾ ਅਤੇ ਨਾਲ ਇੱਦਾਂ ਕਰ, 500 ਖਰਬੂਜ਼ਾ ਰੰਗ ਕਰਦੇ ਤਾਂ 2 ਦਰਵਾਜ਼ੇ ਵੀ ਸਾਡੇ ਕਰਦੇ ਫਿਰ ਨਾਲ। ਲੈ ਅਸਲ ਰੌਲਾ ਹਾ ਸੀ, ਤੈਨੂੰ ਕਿਤੇ ਘਰ ਦੇ ਨਾ ਮਿਸਤਰੀ ਲੱਭਣ ਘੱਲਿਆ, ਹੱਡ ਹਰਾਮਾ ਤਾਂ ਤੂੰ ਦਵਾਣੇ ਲੈਣ ਆ ਗਿਆ, ਅਤੇ ਉਹ ਵੀ ਆਪਣੀ ਮਰਜ਼ੀ 'ਤੇ।
ਉਹ ਮੈਂ ਤੈਨੂੰ ਮਿਸਾਲ ਦਿੱਤੀ ਆ ਕਿ ਤੂੰ ਖਰਬੂਜ਼ੇ ਲੈ ਜਾ ਤੈਨੂੰ ਰੰਗ ਕਰ ਦੇਣਾ ਹੁਣ ਦਿਵਾਣਾ ਥੋੜੀ ਹੋ ਜਾਣਾ ਕਿ ਰੰਗ 500 ਖਰਬੂਜ਼ਾ ਤੇ 2 ਦਰਵਾਜ਼ੇ ਕਿੰਨਾ ਬਿੱਲ ਬਣਿਆ 20 ਕੱਢ ਕੇ ਬਣ ਜਾਣਾ ਇਹ ਤਾਂ ਦਿਹਾੜੀ 1600 ਰੁਪਈਆ 1500 ਚ ਤੇਰੀ ਮੇਰੀ ਡਨ ਹੋ ਗਈ ਉਹ ਮੈਂ ਬਕਵਾਸ ਕਰਨੇ ਆ ਯਾਰ ਤੈਨੂੰ ਮੈਂ ਮਿਸਾਲ ਦੇਣਾ ਤੂੰ ਪੱਕਾ ਹੋ ਜਾਣਾ ਯਾਰ ਮੈਂ ਤੈਨੂੰ ਵੈਸੇ ਮਿਸਾਲ ਦਿੱਤੀ ਆ ਮੈਂ ਤੈਨੂੰ ਮਜ਼ਦੂਰ ਲੱਗਦਾ ਮੈਂ ਰੰਗ ਕਰਨ ਵਾਲਾ ਲੱਗਦਾ ਯਾਰ ਤੈਨੂੰ ਮੈਂ ਤੂੰ ਹਟਦਾ ਹੀ ਨਹੀਂ ਮੁੜਨ ਹੀ ਨਹੀਂ ਦਿਆ ਯਾਰ ਤੂੰ ਆਪੇ ਹੀ ਕਹਿਣ ਡਿਆ ਕਿ ਇਹਨੂੰ ਰੰਗ ਕਰਾ ਲਓ ਮੇਰੇ ਕੋਲੋਂ ਤਾਂ ਤੂੰ ਲੈ ਜਾਊਗਾ ਰੰਗ ਕਰਵਾ ਕੇ ਦੁਹਾੜੇ ਸਮਝ ਕੇ ਹਾਂਜੀ ਲੈ ਜਾਊਗਾ ਉਹ ਯਾਰ ਸਾਰੇ ਦੁਹਾੜੇ ਚੁੱਕ ਕੇ ਮੇਰੇ ਸਿਰ 'ਚ ਮਾਰੋ ਯਾਰ ਮੈਂ ਪਾਗਲਾਂ ਬਕਵਾਸ ਕਰਨ ਡਿਆ ਮੈਂ ਯਾਰ ਘੰਟੇ ਦੀ ਇਹਨੂੰ ਮੈਂ ਤੈਨੂੰ ਜਿਹੜੀ ਮਿਸਾਲ ਦੇਵਾਂ ਤੂੰ ਪੱਕਾ ਹੋ ਜਾਂਦਾ ਮਿੰਟ ਤੋਂ ਪਹਿਲਾਂ ਯਾਰ ਦਵਾਣੇ ਤੈਨੂੰ ਚਾਹੀਦੇ ਆ ਤੂੰ ਦਵਾਣਾ 4 ਕਿਲੋ ਦਾ 5 ਕਿਲੋ ਦਾ 7 ਕਿਲੋ ਦਾ ਮੰਗ ਪਾਈਆ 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 ਇਹ ਮੈਨੂੰ ਨਹੀਂ ਲੱਗਦਾ ਕਿ ਤੇਰੇ ਰਿਜ਼ਕ 'ਚ ਬਰਕਤ ਪੈਣੀ ਹੈ ਮੈਨੂੰ ਲੱਗਦਾ ਕਿ ਇਹ ਨਾ ਗਲਗੁਲ ਜਾਣੇ ਪੈ ਹੀ ਇੱਦਾਂ ਹੀ ਮੇਰੇ ਰਿਜ਼ਕ 'ਚ ਬਰਕਤ ਨਹੀਂ ਪੈਣੀ ਮਤਲਬ ਮੈਂ 5-7 ਸਾਲਾਂ ਤੋਂ ਤੈਨੂੰ ਲੁੱਟ ਰਿਹਾ ਅੱਜ ਮੈਂ ਫੜਿਆ ਗਿਆ ਤੈਨੂੰ ਪਤਾ ਲੱਗ ਗਿਆ ਮੈਂ ਹਰਾਮ ਜ਼ਿੰਦਗੀ ਕਰ ਰਿਹਾ ਸੀ ਮੇਰੇ ਰਿਜ਼ਕ 'ਚ ਬਰਕਤ ਨਹੀਂ ਪੈਣੀ ਤੈਨੂੰ ਇਹ ਪਤਾ ਲੱਗ ਗਿਆ ਵੀ ਮੈਂ ਦਵਾਣਾ ਦੇ ਵਿੱਚ ਚਰਸ ਲੁਕਾਈ ਹੈ ਮੇਰੇ ਰਿਜ਼ਕ 'ਚ ਬਰਕਤ ਨਹੀਂ ਪੈਣੀ ਯਾਰ ਤੈਨੂੰ ਪਾਈਆ ਦਾ ਦਵਾਣਾ ਚਾਹੀਦਾ ਮੇਰੇ ਕੋਲ ਨਹੀਂ ਹੈਗਾ ਤੂੰ ਚੱਲ ਜਾ ਇੱਥੋਂ ਮੇਰੇ ਕੋਲ ਨਹੀਂ ਨਹੀਂ ਹੈਗਾ ਫਿਰ ਤੂੰ ਕਹਿ ਮੈਂ ਦਵਾਣੇ ਨਹੀਂ ਲਾਏ ਲੋਕੋ ਮੈਂ ਦਵਾਣੇ ਨਹੀਂ ਲਾਏ ਮੈਂ ਲਾਓ ਜੋ ਵੀ ਗੰਢੇਰੀਆਂ ਲੈ ਗੰਢੇਰੀਆਂ ਲੈ ਆ ਗੰਢੇਰੀ ਦੀ ਆਵਾਜ਼ ਲਾਓ ਸਾਰੇ ਗੰਢੇਰੀਆਂ ਲਿਆ ਜਾਓ ਬਈ ਹਾਂ ਵੀ ਆਲੂ ਲੈ ਲਾ ਗੋਭੀ ਲੈ ਲਾ ਟਿੰਡੇ ਲੈ ਲਾ ਮਿਰਚਾਂ ਲੈ ਲਾ ਮੈਂ ਦਵਾਣੇ ਦੀ ਆਵਾਜ਼ ਛੱਡਤੀ ਮੈਂ ਭਾਈਆ ਦਾ ਦਵਾਣਾ ਚਾਹੀਦਾ ਤੈਨੂੰ ਮੈਨੂੰ ਪਤਾ ਆਂਡੇ ਕਢਾਉਣੇ ਦਵਾਣਾ ਦੇ ਭਾਈਆ ਦਵਾਣਾ ਕਿਤੇ ਗਰਮ ਕਰਕੇ ਸੇਕ ਦੇਣਾ ਸੱਟ ਲੱਗੀ ਆ ਕਿਤੇ ਉਹਨੇ ਕਿਹਾ ਵੀ ਦਵਾਣਾ ਗਰਮ ਕਰਕੇ ਇੱਥੇ ਲਾਓ ਭਾਈਆ ਦਵਾਣਾ ਕੀ ਕਰਨਾ ਤੂੰ ਵੰਡਣੇ ਆ ਤਾਂ ਤੂੰ ਯਾਰਾ ਕੱਟ ਕੇ ਵੰਡ ਦੇ ਨਹੀਂ ਕੱਟ ਕੇ ਨਹੀਂ ਇਹਦਾ ਹੱਥ ਖਰਾਬ ਹੋਣਗੇ ਨਿਆਣਿਆਂ ਦੇ ਕੱਪੜੇ ਖਰਾਬ ਹੋਣਗੇ ਨਿਆਣੇ ਇੱਦਾਂ ਖਾਂਦੇ ਜਾਣਗੇ ਤੇ ਚੋਣਗਾ ਚੋਏਗਾ ਦਵਾਣਾ ਤੇ ਕੱਪੜੇ ਖਰਾਬ ਹੋ ਭਾਈਆ ਦਾ ਦਵਾਣਾ ਸਿੱਧਾ ਹੀ ਫੱਕਾ ਮਾਰ ਲੈਣਾ ਮੂੰਹ 'ਚ ਉਹਨੂੰ ਨਹੀਂ ਕੱਟਣਾ ਮਤਲਬ ਉਹ ਭਾਈਆ ਦਵਾਣਾ ਐਂ ਰੱਖ ਕੇ ਤੇ ਮਗਰ ਪਾਣੀ ਪੀ ਲੈਣਾ ਤੈਨੂੰ ਨਾ ਕਿਤੇ ਡਾਕਟਰ ਨੇ ਇਹ ਕਿਹਾ ਵਾ ਵੀ ਤੂੰ ਦਵਾਈ ਖਾਣੀ ਆ ਤੂੰ ਦਵਾਈ ਲੈਣ ਆਇਆ ਗੋਲੀਆਂ ਲੱਭਣ ਡਿਆ ਤੂੰ ਤੈਨੂੰ ਲੱਗਾ ਵੀ ਇਹ ਵੀ ਪੈਨਾਡੋਲ ਪਈਆਂ ਨੇ ਤੈਨੂੰ ਲੱਗਾ ਇਹ ਆ ਪੈਨਾਡੋਲ ਲੱਗੀ ਆ ਪਤਾ ਨਹੀਂ ਕਿਉਂ ਪਾਕਿਸਤਾਨ 'ਚ ਪਾਗਲ ਹੀ ਪਾਗਲ ਸਾਰੇ ਇਕੱਠੇ ਹੋਏ ਨੇ ਸਾਰੇ ਹੀ ਪਾਗਲ ਤੂੰ ਇਕੱਲਾ ਹੀ ਸਹੀ ਆ ਮਤਲਬ ਸਾਰੇ ਪਾਗਲ ਆ ਤੂੰ ਇਕੱਲਾ ਹੀ ਸਹੀ ਆ ਤੈਨੂੰ ਇੰਨੀ ਟੈਨਸ਼ਨ ਹੋਈ ਆ ਕਿ ਮੈਂ ਪਾਗਲਾਂ 'ਚ ਕਿੱਦਾਂ ਆ ਗਿਆ ਅਸਲ 'ਚ ਤੂੰ ਪਾਗਲ ਆ ਤੇਰੀ ਡਿਮਾਂਡ ਪਾਗਲ ਆ ਅਗਰ ਮੈਂ ਤੇਰੇ ਕੋਲ ਹੋਰ 5 ਮਿੰਟ ਬੈਠਾ ਰਿਹਾ ਨਾ ਮੇਰਾ ਦਿਮਾਗ ਵੀ ਖਰਾਬ ਹੋ ਜਾਣਾ ਮੈਂ ਤੇਰੇ ਕੋਲ ਹੋਰ 2 ਮਿੰਟ ਵੀ ਬੈਠਾ ਰਿਹਾ ਨਾ ਮੇਰੇ ਬੱਚਿਆਂ ਦਾ ਵੀ ਹੋ ਜਾਣਾ ਤੂੰ ਹੀ ਸਹੀ ਆ ਗਿਆ ਇਕੱਲਾ ਇੱਥੇ ਅਸਲ 'ਚ ਮੈਂ ਨਾ ਇਸ ਦੁਨੀਆਂ ਦਾ ਬੰਦਾ ਹੀ ਨਹੀਂ ਹੈਗਾ ਵਾਕਈ ਤੂੰ ਇਸ ਦੁਨੀਆਂ ਦਾ ਬੰਦਾ ਨਹੀਂ ਹੈਗਾ ਇਹ ਦੁਨੀਆ ਹੈਗੀ ਆ 4 ਕਿਲੋ ਦੀ 5 ਕਿਲੋ ਦੀ ਤੂੰ ਪਾਈਆ ਦੀ ਦੁਨੀਆਂ ਦਾ ਬੰਦਾ ਹੈ ਪਾਈਆ ਦੀ ਦਾ ਮੈਂ ਹੁਣ ਚੱਲਦਾ ਹਾਂ ਕਿੱਥੇ ਚਲੀਏ ਕਿਤੇ ਨਹਿਰ ਤੇ ਜਿੱਥੇ ਨਹਿਰ ਤੇ ਉਹ ਯਾਰ ਤੇਰਾ ਦਿਮਾਗ ਠੀਕ ਆ ਤੂੰ ਕਿਹੜੇ ਕੰਮ ਆਇਆ ਕਰ ਕੱਛੇ ਲਾਏ ਉੱਥੇ ਆਪਾਂ ਕੱਛੇ ਕਿਰਾਏ ਤੇ ਦਿੰਦਾ ਮੈਂ ਨਿਆਣੇ ਨਹਾਉਂਦੇ ਆ ਕੱਛੇ ਵੇਚਦਾ ਵਾ ਕੱਛੇ ਕਿਰਾਏ ਤੇ ਕਿਰਾਏ ਤੇ ਕਿਰਾਏ ਤੇ ਕੱਛਿਆਂ ਵੇਚਦਾ 1 ਰੁਪਈਆ ਘੰਟੇ ਦਾ ਤੇ ਆਹ ਜਿਹੜਾ 500 ਦਵਾਣਾ ਜੇ ਤੂੰ ਕਿੱਥੋਂ ਲੈਣਾ ਸੀ ਇਹ ਇੱਕ ਬੰਦਾ ਉਹਦੇ ਕੋਲ ਆਪਾਂ ਪੈਸੇ ਲੈ ਕੇ ਤੇ ਅੱਗੇ ਫਿਰ ਵੰਡਣੇ ਸੀ ਤੈਨੂੰ ਮੁਫਤ ਲੱਭ ਸਕਦੇ ਦਵਾਣੇ ਕਿੱਦਾਂ ਨਹਿਰ ਦੇ ਕੱਛੇ ਤੇ ਤੂੰ ਲਾਇਆ ਹੀ ਆ ਆਪਣਾ ਕੱਛਾ ਪਾ ਕੇ ਨਾ ਤੇ ਨਹਿਰ 'ਚ ਵੜ ਜਾ ਕਈਆਂ ਦਾ ਰੁੜਿਆ ਆ ਰਿਹਾ ਹੁੰਦਾ ਲਕੋਲੀ ਪੱਟਾਂ 'ਚ ਤੂੰ ਕਿ ਇੱਥੇ ਕੋਈ ਨਹੀਂ ਹੈਗਾ ਇੱਥੇ ਕੋਈ ਨਹੀਂ ਹੈਗਾ ਰੋਜ਼ ਦੇ 5-7 ਲੱਭ ਜਾਇਆ ਕਰਨੇ ਤੈਨੂੰ ਚੋਰੀ ਕੀ ਮੈਨੂੰ ਆਦਤ ਨਹੀਂ ਹੈ ਮੈਂ ਚੋਰੀ ਕਰਨ ਦਾ ਤਾਂ ਕਹਿਣ ਨਹੀਂ ਦਿਆ ਮੈਂ ਤਾਂ ਕਾਬੂ ਕਰਨ ਦਾ ਕਹਿਣ ਦਿਆ ਪੱਟਾਂ ਨੇ ਜਿੱਡਾ ਜਿੱਡਾ ਤੇਰਾ ਕੱਦਦਾ ਤੂੰ ਤਾਂ 8-10 ਕਿਲੋ ਤਾਂ ਐਵੇਂ ਕਾਬੂ ਕਰ ਲੈਣਾ ਦਵਾਣਾ ਨੀਂਦ ਆਉਣ ਡਈ ਯਾਰ ਹੈ ਨੀਂਦ ਆ ਚੂਪ ਇਹਨੂੰ ਚੱਟ ਇਹਨੂੰ ਚੱਟ ਕਾਲਾ ਲੂਣ ਲਾਇਆ ਇਹਨੂੰ ਮੈਂ ਦਵਾਣੇ 'ਤੇ ਪਾਉਣ ਵਾਸਤੇ ਤੇਰਾ ਮੇਦਾ ਵੀ ਖਰਾਬ ਆ ਤੇਰਾ ਦਿਮਾਗ ਵੀ ਖਰਾਬ ਆ ਤੇਰੀ ਨੀਂਦ ਵੀ ਖਰਾਬ ਆ ਤੂੰ ਬੰਦਾ ਹੀ ਖਰਾਬ ਆ ਇੱਥੋਂ ਹੁਣ ਉੱਠ ਕੇ ਚੱਲ ਜਾ ਮੈਂ ਤੈਨੂੰ ਦੱਸਾਂ ਇੱਥੋਂ ਚੱਲ ਜਾ ਮੈਂ ਤੈਨੂੰ ਦੱਸਾਂ ਮੈਂ ਆਪਣਾ ਸਿਰ ਪਾਲ ਲੈਣਾ ਮੈਂ ਤੈਨੂੰ ਦੱਸਾਂ ਇੱਥੋਂ ਚੱਲ ਜਾ ਇੱਥੋਂ ਚੱਲ ਜਾ ਇੱਥੋਂ ਮੈਂ ਤੈਨੂੰ ਦੱਸਾਂ ਮੈਂ ਮੰਜੀ ਚੁੱਕ ਕੇ ਮਾਰ ਦੇਣੀ ਤੇਰੇ ਜਾ ਇੱਥੋਂ ਚੱਲ ਜਾ ਮੈਂ ਤੈਨੂੰ ਦੱਸਾਂ ਇੱਥੋਂ ਹੁਣ ਨਿਕਲ ਜਾ ਇੱਥੋਂ ਪਾਈਆ ਦਾ ਕੁਛ ਲੱਗਦਾ ਉਹ ਚੁਕਾਓ ਸਾਰੇ ਦਿਵਾਣੇ ਆ ਚੁਕਾ ਕੇ ਕਿਤੋਂ ਪਾਈਆ ਲੱਭੋ ਇੱਥੇ ਪਾਈਆ ਦੇ ਗਾਹਕ ਆਉਂਦੇ ਕਲੂਨੀ ਬਦਲੋ ਉੱਥੇ ਦਵਾਣੇ ਲਾਈਏ ਜਿੱਥੇ 4-5 ਕਿਲੋ ਵਾਲਾ ਗਾਹਕ ਆਵੇ ਇੱਥੇ ਸਾਰੇ ਪਾਈਆ ਲਿਆ ਹੁੰਦਾ ਦੁੱਧ ਫਿੜੇ ਮੂੰਹ ਵੀ ਤੇਰੇ ਤੇ ਵੀ ਫਿੜੇ ਉਹ ਤੈਨੂੰ ਮੈਂ ਫਿੜੇ ਮੂੰਹ